आप देख रहे हैं वीएम खबर फास्ट 7 चैनल, जहां सच सबसे पहले। देखो इन्हां ने हमेशा धर्म दे नाम ते वोट मंगी है, धर्म नु ए कदे दा बाबे नानक दा पंजा बना दंदे अपने आले पंजे नु, कदे ओ बिट्टू कह दंदा राहुल गांधी तो मैं पग मैनू राहुल गांधी ने दित्ती है। ਇਹਨਾਂ ਨੂੰ ਪੰਜਾਬੀਆਂ ਦੀ ਤੇ ਸਾਡੇ ਸਾਡਾ ਇਸ਼ਟਾ ਬਾਬਾ ਨਾਨਕ ਉਹਦੇ ਪੰਜੇ ਨਾਲ ਇਹਨਾਂ ਦਾ ਪੰਜਾ ਕਿਵੇਂ ਮਿਲ ਜੂਗਾ? 84 ਚ ਤਾਂ ਇਹਨਾਂ ਨੇ ਹਜ਼ਾਰਾਂ ਸਾਡੇ ਪੰਜਾਬੀਆਂ ਦੀ ਸਾਡੇ ਮਜੋਰਟੀ ਦੀ ਇਹਨਾਂ ਨੇ ਕਤਲ ਕੀਤੇ ਨੇ। ਇਹਨਾਂ ਬਾਬੇ ਨਾਨਕ ਨਾਲ ਪੰਜਾ ਮਿਲਾ ਰਿਹਾ, ਉਹ ਸਾਡਾ ਇਸ਼ਟਾ ਬਾਬਾ ਨਾਨਕ ਦੇ ਪੰਜੇ ਨੇ ਤਾਂ 13-13 ਤੋਲ ਕੇ ਸਾਰੀ ਦੁਨੀਆਂ ਨੂੰ ਭੁੱਖਿਆਂ ਦਾ ਢਿੱਡ ਭਰਿਆ, ਇਹਨਾਂ ਨੇ ਖੋਇਆ ਵਾ ਲੋਕਾਂ ਕੋਲੋਂ। ਇਹ ਬਾਬੇ ਨਾਨਕ ਨਾਲ ਨਹੀਂ, ਇਹਨਾਂ ਨੇ ਬੇਅਦਬੀਆਂ ਇਹਨਾਂ ਦੇ ਰਾਜ 'ਚ ਹੋਈਆਂ ਲੋਕਾਂ ਦੇ। ਇਹ ਲੋਕ ਹਮੇਸ਼ਾ ਧਰਮ ਦੀ ਰਾਜਨੀਤੀ ਕਰਦੇ ਆ। ਅਸੀਂ ਹਮੇਸ਼ਾ ਕੰਮ ਦੇ ਆਧਾਰ ਦੇ ਉੱਤੇ ਲੋਕਾਂ ਦੀ ਕਚਹਿਰੀ 'ਚ ਜਾਂਦੇ ਹਾਂ। ਇਹਨਾਂ ਨੇ ਬਿੱਟੂ ਲਾ ਲਓ, ਆ ਰਾਜਾ ਵੜਿੰਗ ਲਾ ਲਓ, ਇਹਨਾਂ ਲੋਕਾਂ ਨੇ ਹਮੇਸ਼ਾ ਧਰਮ ਦੇ ਸਿਰ 'ਤੇ ਕਾਂਗਰਸ ਅਤੇ ਭਾਜਪਾ ਨੇ ਹਮੇਸ਼ਾ ਲੜਾਇਆ ਅਤੇ ਪੜਾਇਆ ਹੀ ਆ। ਅਸੀਂ ਕਰਦੇ ਹਾਂ ਵਿਕਾਸ ਦੀ ਗੱਲ, ਵਿਕਾਸ ਕਰਨਾ ਵਾ ਪੰਜਾਬ ਨੂੰ, ਉਹੀ ਰੰਗਲਾ ਪੰਜਾਬ, ਹੱਸਦਾ ਪੰਜਾਬ, ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਉਹ ਬਣਾਉਣਾ ਵਾ। ਇਹਨਾਂ ਨੇ ਹਮੇਸ਼ਾ ਧਰਮ ਦੀ ਰਾਹ। ਪ੍ਰਤਾਪ ਸਿੰਘ ਬਾਜਵਾ ਆਪ ਰਾਜੇ ਵੜਿੰਗ ਦਾ ਬਿਸਤਰਾ ਗੋਲ ਕਰਨ ਲਈ ਆਇਆ ਲੁਧਿਆਣੇ, ਉਹਨੇ ਨਾਲ ਲੈ ਕੇ ਜਾਣਾ ਉੱਥੋਂ ਬਿਸਤਰਾ ਬੰਨ ਕੇ ਦੇਖੀ। ਉਹਨੂੰ ਕਹਿ ਉੱਥੇ ਦਰਜੀ ਦੇ ਪੈਸੇ ਨਹੀਂ ਦਿੱਤੇ, ਇੱਥੇ ਕਿਰਾਏ ਦੇ ਪੈਸੇ ਦੇ ਕੋਈ ਨੀ ਕੋਈ ਨੀ ਟੱਪੂ ਗਏ, ਤੂੰ ਇੰਨੀ ਟੈਨਸ਼ਨ ਨਾ ਲਓ, ਕੰਮ ਕਰਾਂਗੇ ਜਿਹਨਾਂ ਦੀ ਅਗਵਾਈ ਦੇ ਵਿੱਚ ਡੇ 1 ਤੋਂ ਸਾਰੇ ਅਸੀਂ MLA ਆਪਣੇ ਹਲਕਿਆਂ ਦੇ ਵਿੱਚ ਤੇ CM ਸਾਹਿਬ ਉਸੇ ਦਿਨ ਤੋਂ ਲੋਕ ਪ੍ਰਤੀ ਲੋਕਾਂ ਦੇ ਪੱਖੀ ਫੈਸਲੇ ਲੈ ਰਹੇ, ਚਾਹੇ ਨੌਕਰੀਆਂ ਦੇਣ ਦਾ ਹੋਵੇ, ਚਾਹੇ ਮੁਹੱਲਾ ਕਲੀਨਿਕਾਂ ਦਾ ਹੋਵੇ, ਚਾਹੇ ਸਕੂਲਾਂ ਦਾ ਹੋਵੇ, ਚਾਹੇ ਡਿਵੈਲਪਮੈਂਟ ਦਾ ਹੋਵੇ। ਅੱਜ ਇਸ ਹਲਕੇ ਦੇ ਵਿੱਚ ਜੇ ਡਿਵੈਲਪਮੈਂਟ ਹੋਈ ਆ ਤਾਂ ਮੇਰੇ ਸਿਰ 'ਤੇ ਬਹੁਤ ਵੱਡਾ ਹੱਥ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਡੇ CM ਸਾਹਿਬ ਦਾ। ਸਮਾਂ ਘੱਟ ਹੋ ਕੀ ਨਾਮ ਹੈ ਤੁਹਾਡਾ, ਕਿਹੜੇ ਇਲਾਕੇ 'ਚ ਪ੍ਰੋਗਰਾਮ ਹੈ, ਕਿੰਨਾ ਘੁੰਮਾਰਾ ਮੇਰਾ ਜੀ? ਮੇਰਾ ਨਾਮ ਵਿੱਕੀ ਲੋਹਾਰਾ, ਲੇਬੋਆਣੇ ਤੋਂ ਆਪਣਾ ਵਾਰਡ ਨੰਬਰ 30 ਜੀ। ਅਤੇ ਜਿਹੜੀ ਇਹ ਅੱਜ ਦੀ ਮੀਟਿੰਗ ਹੋਈ ਆ ਸਾਡੀ ਬਹੁਤ ਹੀ ਵਧੀਆ ਮੀਟਿੰਗ ਸੀ, ਔਰ ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜਿੰਨੇ ਵੀ ਸਤਵੰਤੇ ਸੱਜਣ ਇੱਥੇ ਪਹੁੰਚੇ ਨੇ, ਸਾਰਿਆਂ ਦਾ ਇੱਕ ਇੱਕ ਕਦਮ ਚੱਲ ਕੇ ਆਇਆ ਮੇਰੇ ਸਿਰ ਮੱਥੇ, ਔਰ ਮੇਰੇ ਨਾਲ ਜਿੰਨੇ ਮੈਂ ਆਪਣੇ ਸਾਰੇ ਜਿੰਨੇ ਵੀ ਖੜ੍ਹੇ ਆ ਮੇਰੇ, ਇਹ ਸਮਝ ਲਓ ਇਹਨਾਂ ਦੇ ਸਹਿਯੋਗ ਨਾਲ ਅੱਜ ਇੰਨਾ ਵੱਡਾ ਪ੍ਰੋਗਰਾਮ ਜੋ ਹੋਇਆ। ਔਰ ਮੈਂ ਸੋਨੀ ਭਾਅ ਜੀ ਉਹਨਾਂ ਦੀ ਧੰਨਵਾਦ ਕਰਦਾ, ਔਰ ਢਿੰਗਰਾ ਭਾਅ ਜੀ ਹੋਣੀ, ਔਰ ਸਨੀ ਹੋਣੀ, ਸਾਰੇ ਮੇਰੇ ਵੀਰ ਜਿੰਨੇ ਵੀ ਖੜ੍ਹੇ ਨੇ, ਮੈਂ ਨਾਮ ਸਾਰਿਆਂ ਦਾ ਜੇ ਲਊਂਗਾ ਤਾਂ ਸਮਾਂ ਜ਼ਿਆਦਾ ਹੋ ਜੂਗਾ, ਔਰ ਇਸ ਤੋਂ ਬਾਅਦ ਮੇਰੇ ਕੋਈ ਸ਼ਬਦ 'ਚ ਇਹ ਸੀ ਵੀ ਕੋਈ ਇੱਦਾਂ ਨਹੀਂ ਹੈਗਾ ਸੀ ਵੀ ਕੋਈ ਧੱਕੇ ਨਾਲ ਲਿਆਂਦਾ ਗਿਆ ਸੀ ਜਾਂ ਕੋਈ ਕਹੀਏ ਵੀ ਆਪਾਂ ਕੋਈ ਕਿਰਾਏ 'ਤੇ ਲਿਆਂਦਾ ਗਿਆ ਸੀ। ਇਹ ਜਿੰਨੇ ਵੀ ਦਿਲੋਂ ਪਿਆਰ ਕਰਨ ਵਾਲੇ ਬੰਦੇ ਸੀ, ਔਰ ਇਹ ਪਾਰਟੀ ਨੂੰ ਪਿਆਰ ਕਰਨ ਵਾਲੇ ਬੰਦੇ, ਇਹ ਦੱਖਣੀ ਹਲਕਾ ਜੀ, ਇਹ ਬੇਗੋਆਣਾ, ਈਸ਼ਰ ਨਗਰ ਔਰ ਲਹਾਰਾ 38 ਨੰਬਰ ਵਾਰਡ, ਬਿਲਕੁਲ ਵੱਡੀ ਲੀਡ ਲੈ ਕੇ ਦੇਵਾਂਗੇ ਜੀ। ਔਰ ਤੁਹਾਡੇ ਨਾਲ ਇਹ ਗੱਲ ਦਾ ਪੱਪੀ ਭਾਅ ਜੀ ਨਾਲ ਅਸੀਂ ਪ੍ਰੋਮਿਸ ਕਰਦੇ ਹਾਂ
ਵੀ ਜਿਹੜੀਆਂ ਸਾਡੇ ਬੇਗੋਆਂ ਨੇ ਔਰ ਈਸ਼ਰ 33 ਨੰਬਰ ਵਾਰਡ ਦੀਆਂ ਜਿੰਨੀਆਂ ਵੀ ਆਪਣੀਆਂ ਮਸ਼ੀਨਾਂ ਆਉਣਗੀਆਂ, ਅਗਰ ਉਸ ਮਸ਼ੀਨਾਂ ਦੀਆਂ ਚੀਕਾਂ ਨਾ ਕਢਾਤੀਆਂ ਤਾਂ ਸਾਨੂੰ ਤੁਸੀਂ ਕਿਹੋ।